أعوذ بالله من الشيطان الرجيم بسم الله الرحمن الرحيم سوني صلوات الحمد لله رب العالمين والعاقبة للمتقين وجنة للمواهدين صلوات وصلاة وسلام على حسين الغريب समझ आ गई जे ना समझ सके मैं तो समझा देवा जना जान जनो कबर शायद चंद बंदे जिना जब तीन बोला नहीं समझिया फिर समझो मैं यकीन गर्मी गर्मी मजलूम दी गुरबत रोन आलिया लेकिन कदा सोचा नहीं गर्मी कर बला तू तो वध नहीं जितने माहौल चो बाहर निकल सो बाहर बारिश है कोई पानी पीसी कोई शरबत पीसी जिन्हां दी गरीबी का मैं जिक्र शुरू किया पानी बंद हो गया है बारिश कोई नहीं सहरा गरम है مثال قبر دی تے چاہ دے ہیں انسان روئے دی کیڑی گل ہے میرے پیارا یوسف قرآن دی حکایت تے اکبر کل قرآن تے اکبر کل قرآن روئے دی کیڑی گل ہے او جدا چکن لگے प्यो कोमल कर माते आखे वो और तेरे पुतार दबो बहुत सारे मुसलमान कलमा पढ़िया हुक्म है हुक्म दी माहौल जैसा भी होदारा का माहौल ना तलक नहीं होंगे क्योंकि ये बादशाह अजादारी कभी भी रोक नहीं सकते हर मकाम दे जिथे भी अस जा रहे हैं बारिश हो रही होंगी तो लोग दियाँ पैरों नाल लैके तुरे जुतियां पैर चलाई हुई चिकड़ में टुरना पे तो फिर भी टुर देते हैं रूहानियत या किधर पे शिया मर तो सकता है लेकिन किसी की जात जनाजा हो अकबर का हुक्म की मैं तामील कर रहा
कोशिश मैं कर सा जो जितना इख्तसार कर सका। फतेह मक्का दे बाद सारे मुसलमान कलमा पढ़िया, ढेर सारे मुसलमान जिन्हें कलमा पढ़िया, जिन्हें तो एक अबू सुफियान है। कलमा पढ़ने के बाद सोचा जो मेरा वड्डियां घर नाल रिश्ता हो जाए। एक बेटी की शादी उस ताइफ के चढ़ूरा दे नाल कीती, एक बेटी की शादी उस पाक रसूल दे नाल कीती, जेड़ी पाक रसूल दा हरम बनी उहदा नाम हुसैन पाक उम्मे हबीबा है। जेड़ी अबू बुरा मुख्तार सखी दे खानदान दी शादी हुई उहदा नाम महमूद है। तुहाडी तवज्जो हो गई तां मैं अगले जुमले आखा। अरसे दे बाद जिहड़ी शादी अबू बुरा नाल हुई, अरब दा बहुत बड़ा ताजर है, जिहड़ी शादी नबियां दे सुल्तान नाल हुई ओह कायनात विच कुल्ली रहमत है, क्योंकि हुक्म ए बानियां दा हुक्म दी मैं तामील कर रहा। खत लिख के भैणा एक दूसरे की खैरियत दरियाफ्त कर रही। अबू बुरा दी ज़ौजा मैमूना खत लिखे है, मेरी बहन मैं बड़ी सुखी हाँ, किसी शहर की मैंने कमी नहीं, अरब का बहुत बड़ा ताजर जी भी मैं ज़ौजा, मैंने किसी शहर की कोई कमी नहीं, किसी शहर की मैं जरूरत नहीं, नौकर चाकर साढ़े घर हैं, असा बड़े खुश हाँ, तेरे बारे परेशान हाँ, तेरा के हाल है। खत लिखा गया मदीने आया, खत नबियां दे सुल्तान दे हरम, खत पढ़िया, खत के पिछले पासे एक ही सदर लिखी है, मैमूना तू अरब दे बहुत बड़े ताजर दे घर है, मैं कायनात दे नबियां दे सुल्तान दे घर हाँ। इस अंदाज दे नाल हो सकता है पूरे शोरपोट थोड़े इलाके दे विच मजमून ना पढ़िया जाए, मजलूम की गुरबत ते रोण आ रहे हो। जिस वेले खत पहुंचया वापस अरसा गुजर गया, क्योंकि मौसम के माहौल में बीते हुए मैं इख्तसार करके पढ़ता हाँ, माहौल जैसा भी हो फर्क ना सी। अरसा गुजरन के बाद अबू बुर्रा नूं अल्लाह ने धी अता की, धी दे जमण ते अबू बुर्रा परेशान हो गया। मैमूना वेख्या दी क्यों परेशान हो, तुसा धीरे जमण तो परेशान हो, जिदे असी उमदे हाँ उन्हों का फरमान है कि धी जहमत नहीं बल्कि धी रहमत बढ़ती है। परेशान ना हो, जिस नबी दे असी कलमा पढ़ते हैं उस नबी का फरमान है कि धी रहमत बन के आती, परेशान ना हो। अबू बुर्रा रोंदियां अखर के नाल अपनी जोजा वाले पासे वेख्या, मैं परेशान धी की वजह तो नहीं, मैं परेशान इहदे मुकदरां की वजह तो हाँ। इंशाला नसीबां लई होवे, इंशाला इहदे नेक नसीब होवन, मुकदर चंगे होवन। धीरे जमण से अगर मैं थोड़े सारे के अकीदियां की सही तर्जमानी कर रहा तो फिर थोड़ी हाय नाल मैं जवाब मिलना चाहिए। धीरे जमण की वजह नाल कोई मुसलमान परेशान नहीं है, सारे नूं पता है नबी फरमा के गए रहमत है। मेरिया मावं बहना भी पढ़ते तशरीफ फरमान, मालिक इन्हां दी इस तरह सलामत रखे। थोड़े जमण की वजह नाल कोई परेशान नहीं होंदा, थोड़े नसीबों तो परेशान हो, इंशाल्लाह नसीब चंगे होवन, मुकदरां लई होवे। अबू बुर्रा ने मैं परेशान धी की वजह तो नहीं, मैं परेशान हाँ इस वजह तो परेशान हाँ कि धी आ गई है, पता नहीं ये नसीब कैसे हो सकते। मावों को ज़्यादा फिक्र होती धीया की, माँ वे तो भी आई अबू बुर्रा अगर तू नाराज ना हो, एक मिनत है जी मैं तेरे अगर करना चाहनी हाँ। उस अगर क्या आखना चाहनी, उस आख्या जा नबियां दे सुल्तान अगर साड़ी धी का नाम रखा, अगर मैं जानती हाँ अगर नबियां दे सुल्तान साड़ी धी का नाम रखन तो साड़ी धी मुकदरा वाली होसी, नसीबा वाली होसी, ये नेक नसीब हो सन, खुश रहसी। अबू बुर्रा जिस वेले गल सुनी उस वेले टुर पिया, सफर इख्तियार किया, टुरदा होया मदीने आया, दरवाजे ते आके तकलबाब किया, हरमे रसूल अंदरों बोल गया दिन कौन है, अदे जी अबू बुर्रा ताइफ चो आया, एक मैं तुम दसन आया अल्लाह ने तुम बड़े ही अता की, दूसरा जे नाराज ना होना तो मैं थोड़ी मिन्नत करन आया, कभी आमना दे लाल की मिन्नत करो साड़ी धी का ना रख देवन ताकि नसीबा लिए हो जाए, वक्ता लिए हो जाए। थोड़ी एडी सोनी तवज्जो हो गई, मैं वेख रहा ढेर सारिया अखा दे नाल नाल वुजू भी हो रहे तो सारे शामिल भी होंगे आओ, मजलूम की गुरबत ते रोण वाले। जिस वेले नबियां दे सुल्तान दे हरम नूं पता लगे उस वेले मेरी सैन पाक में हबीबा बोल क्या दिन अबू बुर्रा ठीक है ना मैं रखवा देनी हाँ,
ਰੁਦੀ ਹੋਈ ਮੇਰੀ ਸੈਣ ਪਾਕ ਪਾਕ ਰਸੂਲ ਦੇ ਕੋਲ ਆਏ ਕਦਮਾਂ ਦੇ ਹੱਥ ਲੱਗ ਗਿਆ ਦਿਨ ਯਾ ਰਸੂਲ ਅੱਲਾ ਮੇਰੀ ਇੱਕ ਭੈਣ ਆਈ ਜਿਹਦਾ ਨਾਮ ਮੈਮੂਨਾ ਹੈ ਤਾਇਫ ਵਿੱਚ ਉਹਦੀ ਸ਼ਾਦੀ ਹੋਈ ਆਈ ਅੱਲਾ ਨੇ ਉਹਨਾਂ ਨੂੰ ਧੀ ਅਤਾ ਕੀਤੀ ਨਬੀਆਂ ਦੇ ਸੁਲਤਾਨ ਫਰਮਾਇਆ ਸ਼ਾਲਾ ਮੁਕਦਰਾਂ ਲਈ ਹੋਵੇ ਨਸੀਬਾਂ ਲਈ ਹੋਵੇ ਨੇਕ ਨਸੀਬ ਹੋਵਨ ਕਦਮਾਂ ਦੇ ਜਣ ਪਈ ਦੇ ਵੇਖਿਆ ਤੇ ਯਾ ਰਸੂਲ ਅੱਲਾ ਜੇ ਨਾਰਾਜ਼ ਨਾ ਹੋਵੋ ਤੇ ਉਹਦਾ ਨਾਂ ਤੁਸੀਂ ਰੱਖੋ ਥੋੜੇ ਬੰਦੇ ਨੇ ਜਿਹਨਾਂ ਦੀ ਹਾਏ ਨਿਕਲੀ ਉਹਦਾ ਨਾਂ ਤੁਸੀਂ ਰੱਖੋ ਯਕੀਨਨ ਗਰਮੀ ਦਾ ਮਾਹੌਲ ਹੈ ਲੇਕਿਨ ਮਜਬੂਰੀ ਵੀ ਨਹੀਂ ਮੈਂ ਆਖ ਸਕਦਾ ਇਹ ਦਿਨ ਕਦੀ ਕਦੀ ਨਸੀਬ ਹੁੰਦਾ ਹੈ ਮੈਂ ਇਹ ਨਹੀਂ ਆਖਦਾ ਵੀ ਮਜਬੂਰੀ ਹੈ ਮੈਂ ਪੂਰਾ ਮਜ਼ਮੂਨ ਪੜ੍ਹਨਾ ਨਹੀਂ ਨਹੀਂ ਇਹ ਦਿਨ ਕਦੀ ਕਦੀ ਨਸੀਬ ਹੁੰਦਾ ਹੈ ਸਾਲ ਦੇ ਬਾਅਦ ਪੜ੍ਹਿਆ ਜਾਂਦਾ ਹੈ ਫਿਰ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਗਰਮੀ ਦੇ ਮਾਹੌਲ 'ਚ ਵੀ ਗਰਮੀ ਆਪਣੇ ਆਪ 'ਤੇ ਨਹੀਂ ਜਿਤਾਉਣੀ ਚਾਹੀਦੀ ਇਹ ਗਰਮੀ ਘਰ ਵਾਲਾ ਨਾਲੋਂ ਵੱਧ ਨਹੀਂ ਅਦਾਰੋਂ ਜਿਸ ਵੇਲੇ ਇਹ ਹੀ ਤੁਹਾਡੇ ਇਮਤਿਹਾਨ ਦਾ ਵੇਲਾ ਹੈ ਇਹਦਾ ਨਾਂ ਹੀ ਇਮਤਿਹਾਨ ਹੈ ਅਜ਼ਾਦਾਰਾਂ ਦੇ ਇਮਤਿਹਾਨ ਹੋ ਰਿਹਾ ਜਾ ਜਾ ਤੇ ਵੇਖਣਾ ਵੀ ਅਜ਼ਾਦਾਰ ਇਮਾਮ ਹੁਸੈਨ ਬਾਦਸ਼ਾਹ ਦਾ ਕਿਤਨੀ ਕੁ ਮੁਹੱਬਤ ਰੱਖਦਾ ਹੈ ਇਸ ਬਾਰਿਸ਼ ਤੋਂ ਡਰ ਕੇ ਘਰ ਬੰਦਾ ਜਾਂ ਇਮਾਮ ਹੁਸੈਨ ਦੇ ਜ਼ਿਕਰ ਵਿੱਚ ਆਉਂਦਾ ਹੈ ਇਸ ਗਰਮੀ ਤੋਂ ਡਰ ਕੇ ਘਰ ਬੰਦਾ ਜਾਂ ਇਮਾਮ ਹੁਸੈਨ ਦੇ ਜ਼ਿਕਰ ਵਿੱਚ ਬੰਦਾ ਇਹਦਾ ਨਾਂ ਹੀ ਇਮਤਿਹਾਨ ਹੈ ਜਿਸ ਇਮਤਿਹਾਨ ਪਾਸ ਕਰਨਾ ਹੈ ਅਲੀ ਦੀਆਂ ਦਹੀਆਂ ਰਾਜ਼ੀ ਰਸਮ ਉਹ ਮਜ਼ਲੂਮ ਦੀ ਗੁਰਬਤ ਕਰਵਾਉਣ ਵਾਲਿਆਂ ਜਿਸ ਵੇਲੇ ਨਬੀਆਂ ਦੇ ਸੁਲਤਾਨ ਨੂੰ ਪਤਾ ਲੱਗੇ ਨਾ ਬਈ ਧੀ ਹੋਈ ਹੈ ਤੇ ਨਾਂ ਵੀ ਮੇਰੇ ਕੋਲ ਰੱਖਵਾਉਣਾ ਚਾਹੁੰਦੇ ਨੇ ਨਬੀਆਂ ਦੇ ਸੁਲਤਾਨ ਵੀ ਕਿਹਾ ਦੇਣ ਜੇ ਨਾਰਾਜ਼ ਨਾ ਹੋਣਾ ਮੇਰੇ ਰੱਖੇ ਹੋਏ ਨਾਂ ਦੀ ਲੱਜ ਰੱਖਸਮ ਕਸਮ ਵਾ ਖੁਦਾ ਮੈਂ ਮੁਤਮਿਨ ਹੋ ਗਿਆ ਤੁਸੀਂ ਐਡੀ ਸੋਹਣੀ ਤਵੱਜੋ ਕੀਤੀ ਐਡੀ ਸੋਹਣੀ ਹਾਇ ਕੀਤੀ ਫਰਮਾਇਆ ਯਾ ਰਸੂਲ ਅੱਲਾ ਕਿਉਂ ਨਹੀਂ ਨਾਂ ਰੱਖਣਾ ਉਹਨਾਂ ਲੱਜ ਰੱਖਣੀ ਹੈ ਤੁਹਾਡੇ ਉਮਤੀ ਤੁਹਾਡੇ ਮੰਨਣ ਵਾਲੇ ਨਬੀਆਂ ਦਾ ਸੁਲਤਾਨ ਫਰਮਾਇਆ ਕਿਤਨੇ ਬੰਦੇ ਜਿਹੜੇ ਸਮਝ ਕੇ ਹਾਏ ਕਰਸਨ ਨਬੀਆਂ ਦਾ ਸੁਲਤਾਨ ਸਰ ਝੁਕਾਇਆ ਇੱਥਾ ਬੰਦ ਕਰ ਗਿਆ ਦਿਨ ਠੀਕ ਹੈ ਮੈਂ ਉਹਦਾ ਨਾਂ ਲੈਲਾ ਰੱਖ ਛੋੜਿਆ ਆਫਰੀਨ ਹੈ ਬਈ ਅਲੀ ਦੀਆਂ ਦਹੀਆਂ ਰਾਜ਼ੀਆਂ ਹੋਣ ਇਹਦੀ ਗਰਮੀ 'ਚ ਹਾਏ ਕਰ ਦਿੱਤੀ ਨੇ ਉਹਦਾ ਨਾਮ ਹੈ ਲੈਲਾ ਰੱਖ ਛੋੜਿਆ ਲੈਲਾ ਲੈਲ ਰੱਖਿਆ ਜਾਂਦਾ ਨਿਸਬਤਨ ਰਾਤ ਹੋ ਸਕਦਾ ਹੈ ਪਾਕ ਰਸੂਲ ਨੇ ਰਾਤ ਦੀ ਨਿਸਬਤ ਨਾਲ ਇਸ ਵਜ੍ਹਾ ਤੋਂ ਲੈਲਾ ਰੱਖਿਆ ਹੋਵੇ ਇਹ ਉਹ ਸੈਣ ਆਈ ਜਿਹਦੀ ਝੋਲੀ 'ਚ ਅਸਮਾਨਾਂ ਤੋਂ ਸੋਹਣਾ ਚੰਨ ਆਇਆ ਹੈ ਲੈਲਾ ਰੱਖਣੀ ਚਾਹੀਦੀ ਖੁਸ਼ੀਆਂ ਦੀ ਹੱਦ ਮੁੱਕ ਗਈ ਪਿਓ ਜਿਸ ਵੇਲੇ ਪਤਾ ਲੱਗਾ ਲੈਲਾ ਨਾਮ ਰੱਖੀ ਗਏ ਰੋਂਦਾ ਆਇਆ ਤੁਰ ਪਿਆ ਦਾ ਅਜੀਬ ਜਿਹੀ ਗੱਲ ਆਈ ਜਦੋਂ ਨਾਂ ਰੱਖੀ ਤਾਂ ਉਸ ਵੇਲੇ ਦੀ ਅਜੀਬ ਜਿਹੀ ਰੂਹਾਨੀਅਤ ਸਾਡੇ ਘਰ ਆ ਗਈ ਜਿੱਧਰ ਜਿੱਧਰ ਮੇਰੀ ਲੈਲਾ ਟੁਰਦੀ ਆਈ ਜਿਹਦੇ ਜਿਹਦੇ ਟੁਰਦੀ ਆਈ ਉਸੇ ਪਾਸੇ ਰਹਿਮਤਾਂ ਆਉਂਦੀਆਂ ਸਾਡੇ ਘਰ 'ਚ ਖੁਸ਼ੀਆਂ ਦੀ ਹੱਦ ਮੁੱਕ ਗਈ ਕਿਸੇ ਸ਼ਹਿਰ ਦੀ ਸਾਨੂੰ ਕਮੀ ਨਹੀਂ ਅਜੀਬ ਜਿਹੀ ਰੂਹਾਨੀਅਤ ਆਈ ਜਿੱਥੇ ਮੇਰੀ ਲੈਲਾ ਕਦਮ ਰੱਖਦੀ ਆਈ ਸ਼ਾਬਾਸ਼ ਸ਼ਾਬਾਸ਼ ਮੈਨੂੰ ਲੱਗਦਾ ਹੀ ਮੇਰਾ ਦਿਲ ਆਦਾ ਹੀ ਮੈਂ ਰੋਵਾਂ ਅਦਾ ਅਰਸਾ ਗੁਜ਼ਰਦਾ ਗਿਆ ਕੁਝ ਅਰਸੇ ਦੇ ਬਾਅਦ ਜਿਸ ਵੇਲੇ ਮਾਵਾਂ ਨੂੰ ਜ਼ਿਆਦਾ ਫਿਕਰ ਦੀਆਂ ਨਹੀਂ ਆਉਂਦੀ ਪਰ ਔਲਾਦ ਦਾ ਫਰੀਜ਼ਾ ਹੈ ਵਾਲਦੈਨ ਦਾ ਫਰੀਜ਼ਾ ਹੈ ਜਿਸ ਵੇਲੇ ਔਲਾਦ ਜਵਾਨ ਹੋ ਜਾਵੇ ਸਭ ਤੋਂ ਪਹਿਲੀ ਜ਼ਿੰਮੇਵਾਰੀ ਉਹਨਾਂ ਦੀ ਸ਼ਾਦੀ ਕਰੋ ਜਨਾਬੇ ਮੈਂ ਮੂਨਾ ਵੇਖਿਆ ਦਿਨ ਅਬੂ ਬੁਰਾ ਤੂੰ ਪਿਓ ਹੈ ਮੈਂ ਮਾਂ ਜੇ ਨਾਰਾਜ਼ ਨਾ ਹੋਵੇ ਸਾਡੀ ਧੀ ਜਵਾਨ ਹੈ ਇਹਦੀ ਸ਼ਾਦੀ ਕਰਨੀ ਹੈ ਇਹਦੀ ਸ਼ਾਦੀ ਦਾ ਵੇਲਾ ਆ ਗਿਆ ਹੈ ਜਿਸ ਵੇਲੇ ਸ਼ਾਦੀ ਦਾ ਨਾਮ ਆਇਆ ਹੈ ਅਬੂ ਬੁਰਾ ਸਰ ਪਕੜ ਕੇ ਬੈਠ ਗਿਆ ਅਤੇ ਰੋਣਾ ਸ਼ੁਰੂ ਕਰ ਦਿੱਤਾ ਮਾਂ ਵੇਖ ਕੇ ਪਈ ਆਦੀ ਹੈ ਰੋਂਦੇ ਕਿਉਂ ਹੋ ਧੀ ਹੈ ਪਰਾਈ ਅਮਾਨਤ ਹੈ ਇਹ ਅੱਜ ਨਹੀਂ ਤੇ ਕੱਲ੍ਹ ਕੱਲ੍ਹ ਨਹੀਂ ਤੇ ਪਰਸੋਂ ਇਸ ਪਰਾਇਆ ਹੋ ਜਾਣਾ ਹੈ ਇਹ ਤਾਂ ਜਮੀਆਂ ਹੀ ਪਰਾਈਆਂ ਹੁੰਦੀਆਂ ਨੇ ਕਿਤਨੇ ਬੰਦੇ ਜਿਹੜੇ ਧੀਆਂ ਦੇ ਪਿਓ ਹਾਏ ਕਰ ਸਕਦੇ ਹੋ ਉੱਚਾ ਰੋਣਾ ਹੈ ਅਬੂ ਬੁਰਾ ਤੇ ਵੇਖਿਆ ਦਾ ਮੈਂ ਪਰੇਸ਼ਾਨ ਇਸ ਵਜ੍ਹਾ ਤੋਂ ਨਹੀਂ ਮੈਂ ਰੋਂਦਾ ਇਸ ਵਜ੍ਹਾ ਤੋਂ ਪਿਆ ਜਿਹਦਾ ਨਾਂ ਮੁਹੰਮਦ ਅਰਬੀ ਰੱਖੇ ਉਹਦੀ ਬਰਾਬਰੀ ਕੌਣ ਕਰੇ ਮੇਰੀ ਉਹਦੀ ਬਰਾਬਰੀ ਕੌਣ ਕਰੇ ਜਿਹਦਾ ਨਾਮ ਨਬੀਆਂ ਦੇ ਸੁਲਤਾਨ ਰੱਖਿਆ ਹੋਵੇ ਮਾਂ ਪਿਓ ਹੋਵੇ ਬੈਠ ਕੇ ਮੈਂ ਉਹਨਾਂ ਵੀ ਕਿਹਾ ਦੀ ਅਗਰ ਨਾਰਾਜ਼ ਨਾ ਹੋ ਤਾਂ ਮੈਂ ਮਸ਼ਵਰਾ ਦੇਵਾਂ ਅਰੇ ਕਿਹੜਾ ਮਸ਼ਵਰਾ ਵੇਖਿਆ ਦੀ ਅਗਰ ਤੁਸੀਂ ਨਾਰਾਜ਼ ਨਾ ਹੋ ਫਿਰ ਮਦੀਨੇ ਜਾਓ
ਉੱਥੇ ਜਾ ਕੇ ਕਦੀ ਬਾਦਸ਼ਾਹਾਂ ਦੀ ਮਿਹਨਤ ਕਰੋ ਵੀ ਸਾਡੀ ਧੀ ਦਾ ਰਿਸ਼ਤਾ ਲੱਭ ਦਿਓ। ਕੁਬਰਾ ਨੇ ਕਿਹਾ ਤਾਂ ਨਾ ਰੱਖਣ ਵਾਲੇ ਪਾਕ ਰਸੂਲਾਂ ਉਹ ਇਸ ਜਹਾਨ ਤੋਂ ਪਰਦਾ ਕਰ ਗਏ। ਉਹਨਾਂ ਦੇ ਪਰਦਾ ਕਰਨ ਦੇ ਬਾਅਦ ਹੁਣ ਮੈਂ ਕਿਹਦੇ ਕੋਲ ਜਾਵਾਂ? ਉਸ ਵੇਲੇ ਮੈਂ ਉਹਨਾਂ ਨੇ ਕਿਹਾ ਜੀ ਤੁਸੀਂ ਜਾਓ ਉਹਨਾਂ ਦੀ ਹੀ ਕੁਰਸੀ ਤੇ, ਉਹਨਾਂ ਦੇ ਬਾਅਦ ਉਹਨਾਂ ਦਾ ਫਿਰਾ ਅਲੀ ਮੌਜੂਦ ਹੈ। ਉਹਨਾਂ ਨੂੰ ਜਾ ਕੇ ਕਦੀ ਮਿਹਨਤ ਕਰੋ, ਉਹਨਾਂ ਨੂੰ ਆਖੋ ਸਾਡੀ ਧੀ ਵਾਸਤੇ ਕੋਈ ਬਰਾਬਰੀ ਦਾ ਰਿਸ਼ਤਾ ਢੂੰਡ ਕੇ ਦੇ ਦਿਓ ਤਾਂ ਕਿ ਸਾਡੀ ਲੈਲਾ ਮੁਕਦਰਾਂ ਵਾਲੀ ਹੋ ਜਾਵੇ, ਨੇਕ ਨਸੀਬ ਹੋ ਜਾਵਣ। ਔਰ ਮਤਲਬ ਉਹਦੇ ਗੁਰਬਤ ਕਰਾਉਣ ਵਾਲੇ ਹੋ, ਢੇਰ ਸਾਰੇ ਜੁਮਲੇ ਮੈਂ ਛੋੜ ਕੇ ਅਗਲੇ ਜੁਮਲੇ ਪੜ੍ਹਦਾ ਪਿਆ। ਟੁੱਟਦਾ ਹੋਇਆ ਧੀ ਦੇ ਨਸੀਬ ਦੀ ਖਾਤਰ ਅਬੂ ਬੁਰਾ ਮਦੀਨੇ ਆਇਆ, ਕਲਮਾਂ ਕੀਤੀ ਹਰਮੇ ਰਸੂਲਾ ਆਦਮ ਦੇ। ਕੌਣ ਜੀ? ਅਬੂ ਬੁਰਾ। ਕਿਉਂ ਆਇਆ ਜੀ? ਆਇਆ ਨੂੰ ਜੀ ਮੈਂ ਧੀ ਦੇ ਰਿਸ਼ਤੇ ਵਾਸਤੇ ਆਇਆ, ਤੁਹਾਡੀ ਬਣਈ ਦੇ ਰਿਸ਼ਤੇ ਵਾਸਤੇ ਆਇਆ, ਜਿਹਦਾ ਨਾਮ ਨਬੀਆਂ ਦੇ ਸੁਲਤਾਨ ਨੇ ਰੱਖਿਆ। ਇਸ ਵਾਸਤੇ ਆਇਆ ਨਾਮ ਅਦਰ ਨਬੀਆਂ ਦੇ ਸੁਲਤਾਨ ਨੇ ਰੱਖਿਆ, ਮੇਰੇ ਖਾਨਦਾਨ ਚ ਦੀ ਬਰਾਬਰੀ ਕਰਨ ਵਾਲਾ ਕੋਈ ਨਹੀਂ। ਜੇ ਤੁਹਾਡੀ ਨਜ਼ਰ ਸ਼ਰੀਫਾਂ ਦੇ ਇਸ਼ਾਰੇ ਹੀ ਆਉਂਦੇ ਨੇ, ਸ਼ਰੀਫ ਜਿਹੜੇ ਨੀਆਂ ਦੇ ਪਿਓ ਬੈਠੇ ਹੋ, ਸ਼ਰੀਫਾਂ ਦੇ ਇਸ਼ਾਰੇ ਹੀ ਆਉਂਦੇ ਨੇ ਹੀ ਦੇ ਰਿਸ਼ਤੇ ਵਾਸਤੇ। ਜੇ ਤੁਹਾਡੀ ਨਜ਼ਰ ਵਿੱਚ ਕੋਈ ਸ਼ਰੀਫ ਜਿਹਾ ਕੋਈ ਮੁਨਾਸਬ ਜਿਹਾ ਰਿਸ਼ਤਾ ਹੋਵੇ ਤੇ ਸਨ ਗਰੀਬਾਂ ਨੂੰ ਵੀ ਯਾਦ ਰੱਖਣਾ। ਉਸ ਵੇਲੇ ਮੇਰੀ ਸੈਣ ਪਾਕ ਉਮੇ ਹਬੀਬਾ ਅੰਦਰੋਂ ਆਵਾਜ਼ ਆਉਂਦਾ, ਹਰਮੇ ਰਸੂਲ ਦਾ ਅਬੂ ਬੁਰਾ ਬੜੇ ਚੰਗੇ ਵੇਲੇ ਤੇ ਆਇਆ ਹੈ, ਰਿਸ਼ਤਾ ਜਿਹੜੀ ਮੇਰੀ ਨਜ਼ਰ ਵਿੱਚ ਹੈ ਅਗਰ ਉਹ ਰਿਸ਼ਤਾ ਹੋ ਗਿਆ, ਰਿਸ਼ਤਾ ਘਰ ਉਹ ਹੋਵੇ ਜਿੱਥੇ ਫਰਿਸ਼ਤੇ ਵੀ ਡਿਪਟੀਆਂ ਦਾ ਇੰਤਜ਼ਾਰ ਕਰਦੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਮੈਂ ਤਾਂ ਕਿਹਾ ਹੋ ਸਕਦਾ ਹੈ ਗਰਮੀ ਦੀ ਵਜ੍ਹਾ ਤੋਂ ਬੰਦੇ ਨਾ ਰੋ ਸਕਣ, ਲੇਕਿਨ ਬੜੀ ਰੂਹਾਨੀਅਤ ਦੇ ਮਾਂ ਪਿੰਨੀ ਹੋਈ ਖੈਰਾਤ ਦੇ ਮੁਸਾਫਰ ਹੈ ਸ਼ਾਮ ਕੋਲੋਂ, ਆਪ ਵੀ ਪਿੰਨੋ ਮੈਂ ਵੀ ਪਿੰਨਣ ਦੀ ਕੋਸ਼ਿਸ਼ ਕਰਦਾ। ਮਤਲਬ ਉਹਦੀ ਗੁਰਬਤ ਤੇ ਰੋਣ ਵਾਲੇ ਹੋ, ਜਿਸ ਵੇਲੇ ਸੈਣ ਪਾਕ ਤੁਰਦੇ ਹੋਏ ਵਾਲੀਏ ਵਲਾਇਤ ਦੇ ਕੋਲ ਆਏ, ਅਲੀ ਬਾਦਸ਼ਾਹ ਨੇ ਖੁਸ਼ੀ ਛੋੜੀ, ਯਾ ਅਲੀ ਮੇਰੀ ਇੱਕ ਭੈਣ ਆਈ ਜਿਹਦਾ ਨਾਮ ਹੈ ਮੁੰਨਾ ਹੈ ਤਾਇਫ ਜਰਾਂ ਦੀ, ਅੱਲਾ ਨੇ ਉਹਨੂੰ ਧੀ ਅਤਾ ਕੀਤੀ ਹੈ। ਫਰਮਾਇਆ ਅੱਛਾ ਬਾਦਸ਼ਾਹ ਉਹਨਾਂ ਦੀ ਧੀ ਦਾ ਨਾਮ ਨਬੀਆਂ ਦੇ ਸੁਲਤਾਨ ਰੱਖੇ। ਬਾਦਸ਼ਾਹ ਉਹਨਾਂ ਦੀ ਧੀ ਇਸ ਵੇਲੇ ਜਵਾਨ ਹੋ ਗਈ ਹੈ, ਉਹਦੀ ਸ਼ਾਦੀ ਦਾ ਮੌਸਮ ਆ ਗਿਆ। ਬਾਦਸ਼ਾਹ ਜੇ ਨਾਰਾਜ਼ ਨਾ ਹੋਵੋ, ਉਹਨਾਂ ਦੀ ਧੀ ਵੀ ਜਵਾਨ ਹੈ ਤੇ ਜੀਵਨ ਤੁਹਾਡੇ ਹਸਨ ਤੇ ਹੁਸੈਨ। ਇਸ਼ਾਰੇ ਆਉਂਦੇ ਨਾ ਗਰੀਬਾਂ ਦੇ, ਜੀਵਨ ਤੁਹਾਡੇ ਹਸਨ ਤੇ ਹੁਸੈਨ। ਲਾਦੇ ਵਾਸਤੇ ਵਾਲੀਏ ਵਾਲਿਆਂ ਖਾਮੋਸ਼ੀ ਇਖਤਿਆਰ ਕੀਤੀ। ਕੁਝ ਦੇਰ ਖਾਮੋਸ਼ੀ ਦੇ ਬਾਅਦ ਅਲੀ ਬਾਦਸ਼ਾਹ ਫਰਮਾਇਆ ਜੇ ਨਾਰਾਜ਼ ਨਾ ਹੋਵੋ ਤੇ ਉਹਨਾਂ ਦੀ ਧੀ ਦਾ ਨਾਮ ਕਿਵੇਂ? ਉਸ ਵੇਲੇ ਸੈਣ ਪਾਕ ਉਹਨੇ ਹਬੀਬਾ ਰੁਨੇ ਤੇ ਰੋਕਿਆ ਤੇ ਉਹਨਾਂ ਦੀ ਧੀ ਦਾ ਨਾਮ ਵੱਡਿਆ ਬਾਦਸ਼ਾਹ ਲੈਲਾ ਰੱਖਿਆ। ਲੈਲਾ ਦਾ ਨਾਮ ਆਇਆ, ਹੁਣ ਮਸਾਇਲ ਦੀ ਪਹਿਲੀ ਸਦਰ ਇਸ ਤੇ ਤੁਹਾਡੀ ਹਾਇ ਨਿਕਲਣੀ ਚਾਹੀਦੀ, ਲੈਲਾ ਦਾ ਨਾਮ ਆਇਆ। ਉਸ ਵੇਲੇ ਅਲੀ ਬਾਦਸ਼ਾਹ ਕੁਰਸੀ ਛੋੜ ਕੇ ਪਿਆ ਦੇਣ, ਬਿਸਮਿਲਲਾ ਮੈਂ ਲੈਲਾ ਦੀ ਸ਼ਾਦੀ ਸੋਹਣੇ ਹੁਸੈਨ ਨਾਲ ਕਰਦਾ। ਪਤਾ ਲੱਗਾ ਖੁਸ਼ੀਆਂ ਦੀ ਹੱਦ ਮੁੱਕ ਗਈ। ਫਰਮਾਇਆ ਯਾ ਅਲੀ ਉਹਨਾਂ ਦਾ ਬਾਬਾ ਸਾਡੇ ਦਰਵਾਜ਼ੇ ਤੇ ਆਇਆ ਹੈ। ਜਿਸ ਵੇਲੇ ਕਾਇਨਾਤ ਨੂੰ ਖੁਲਕੇ ਅਜ਼ੀਮ ਦਾ ਦਰਸ ਦੇਣ ਵਾਲਾ ਘਰਾਨਾ, ਜਿਸ ਵੇਲੇ ਅਲੀ ਬਾਦਸ਼ਾਹ ਨੂੰ ਪਤਾ ਲੱਗਾ ਇਹਨਾਂ ਦੇ ਪਿਓ ਧੀ ਦਾ ਪਿਓ ਸਾਡੇ ਦਰਵਾਜ਼ੇ ਤੇ ਆਇਆ ਹੈ, ਫਰਮਾਇਆ ਜੀ ਬਾਦਸ਼ਾਹ ਸਾਡੇ ਦਰਵਾਜ਼ੇ ਤੇ ਆਏ। ਬਿਜਲੀ ਦੀ ਤੇਜ਼ੀ ਨਾਲ ਟੁੱਟਦੇ ਹੋਏ ਉੱਥੇ ਆਏ ਜਿੱਥੇ ਅਬੂ ਬੁਰਾ ਖਲੋਤਾ ਹੀ। ਅਬੂ ਬੁਰਾ ਵੇਖਿਆ ਅਲੀ ਬਾਦਸ਼ਾਹ ਦੇ ਕਦਮਾਂ ਤੇ ਜਣ ਪਿਆ, ਸਲਾਮ ਕਰਕੇ ਤੇ ਬਾਦਸ਼ਾਹ ਮੈਂ ਅਰਜ਼ ਕੀਤੀ ਆਈ। ਅਲੀ ਬਾਦਸ਼ਾਹ ਫਰਮਾਇਆ ਅਬੂ ਬੁਰਾ ਪਰੇਸ਼ਾਨ ਨਾ ਹੋ, ਤੇਰੀ ਧੀ ਮੇਰੀ ਨੌ ਬਣ ਸੀ। ਰਿਸ਼ਤਾ ਹੋ ਗਿਆ, ਹੈਰਾਨ ਪਰੇਸ਼ਾਨ। ਤੁਸੀਂ ਮਿੱਤਰ ਜਾਣਦੇ ਹੋ ਜਦੋਂ ਆਪਣੇ ਤੋਂ ਵੱਡੇ ਘਰ ਵਿੱਚ ਰਿਸ਼ਤਾ ਹੋਵੇ ਨਾ, ਤੇ ਜਿਹੜਾ ਧੀ ਦਾ ਪਿਓ ਹੁੰਦਾ ਹੈ ਉਹ ਲਾਜੇ ਵਾਸਤੇ ਪਰੇਸ਼ਾਨ ਹੋ ਪੈਂਦਾ, ਮੇਰੀ ਏਡੀ ਮੁਕਦਰਾਂ ਵਾਲੀ ਧੀ। ਜਿਸ ਵੇਲੇ ਆਖਿਆ ਨਾ ਅਲੀ ਬਾਦਸ਼ਾਹ ਜੋ ਮੈਂ ਆਪਣੇ ਹੁਸੈਨ ਨਾਲ ਸ਼ਾਦੀ ਕਰ ਸਾਂ, ਬਾਂਦਾ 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 ਕਦਮਾਂ ਤੇ ਜਾਣ ਪਿਆ,
ਤੇਵੇ ਕਹਦਾ ਯਾ ਇਲੀ ਵਾਕਿਆ ਜਿਹੜਾ ਵੱਡਿਆਂ ਬਾਦਸ਼ਾਹਾਂ ਨਾਂ ਰੱਖਿਆ ਈ ਵਾਕਿਆ ਹੀ ਲੈਲਾ ਮੁਕਦਰਾ ਆਲੀ ਹੈ ਨਸੀਬਾਂ ਦੀ ਬਾਦਸ਼ਾਹ ਮੈਂ ਤਾਂ ਕਦੀ ਸੋਚਿਆ ਹੀ ਨਹੀਂ ਮੇਰੀ ਧੀ ਤੇ ਬਤੂਲ ਦੀ ਨੋਂ ਬਾਦਸ਼ਾਹ ਵਾਕਿਆ ਹੀ ਲੈਲਾ ਮੇਰੀ ਮੁਕਦਰਾ ਬਾਦਸ਼ਾਹ ਜਾਓ ਕੱਲ ਲਓ ਤੁਹਾਡੀ ਅਮਾਨਤ ਅੱਜ ਲੈ ਜਾਓ ਕੱਲ ਲੈ ਜਾਓ ਜਿਤਨ ਤੁਹਾਡਾ ਦਿਲ ਕਰੇ ਆਓ ਜਿਤਨੇ ਬਰਾਤੀ ਹੋ ਸਕਦੇ ਨਾ ਹੋ ਜਿਤਨੇ ਨਾਲ ਆਣਾ ਚਾਹੋ ਆ ਸਕਦੇ ਹੋ ਲੇਕਿਨ ਯਾਰ ਵੀ ਇੱਕ ਅਹਿਸਾਨ ਕਰਨਾ ਨਹੀਂ ਜਾਣਦਾ ਵੀ ਕਿਤਨੇ ਬੰਦੇ ਇਸ ਜੁਮਲੇ ਤੇ ਹਾਏ ਕਰਸਾਂ ਲੇਕਿਨ ਤੇਰੇ ਮੇਰੇ ਪੂਰੇ ਮਜ਼ਮੂਨ ਦੇ ਵਿੱਚ ਇਹ ਜੁਮਲੇ ਤੇ ਤੇਰੇ ਬੰਦਿਆਂ ਹਾਏ ਨਾ ਕੀਤੀ ਨਾ ਮੇਰਾ ਕਸਮ ਆ ਖੁਦਾ ਦਿਲ ਦੁਖਣਾ ਹੈ ਮੈਂ ਦੱਸਣਾ ਇਸ ਜੁਮਲੇ ਦੇ ਵਿੱਚ ਅਦਬ ਨਾ ਲੈ ਖੁਦਾ ਕਰੇ ਜਿਹੜੇ ਧੀਆਂ ਦੇ ਪਿਓ ਬੈਠੇ ਨੇ ਜੁਮਲਾ ਸਮਝ ਜਾਵਣ ਜਿਸ ਵੇਲੇ ਆਖਣਾ ਯਾ ਇਲੀ ਮੇਰੀ ਹਿੱਕਾ ਮਿੰਨਤ ਹੈ ਹੋਰ ਕੋਈ ਸ਼ਾਦੀ ਨਾਲ ਆਵੇ ਜਾਂ ਨਾ ਆਵੇ ਤੁਸਾਂ ਜ਼ਰੂਰ ਆਣਾ ਹੈ ਭਲਾ ਉਹ ਮੈਂ ਜਿਹਨਾਂ ਨੂੰ ਮਲਾ ਸਮਝੇ ਉਹਨਾਂ ਦਾ ਹੈ ਕੀਤੀ ਨਾ ਜਿਹਨਾਂ ਨੂੰ ਸਮਝ ਨਹੀਂ ਆਈ ਮੈਂ ਸਮਝਾ ਦੇਣਾ ਪਹਿਲੀ ਅਦਾਲਤ ਤੋਂ ਲੈ ਕੇ ਆਖਰੀ ਅਦਾਲਤ ਤੱਕ ਜਿਹੜੇ ਖੜੇ ਹੋ ਤੁਹਾਡਾ ਹੱਥ ਸੀਨੇ ਤੇ ਆਉਣਾ ਚਾਹੀਦਾ ਹੈ ਬਾਰਿਸ਼ ਦਾ ਮਾਹੌਲ ਅਸਰ ਨਹੀਂ ਰੱਖਦਾ ਅਦਾਦਾਰੋਂ ਮਜ਼ਲੂਮ ਦੀ ਗੁਰਬਤ ਕਰਾਂ ਵੜਾ ਲਿਓ ਜਿਸ ਵੇਲੇ ਆਕੇ ਮੈਂ ਤੁਸਾਂ ਜ਼ਰੂਰ ਨਾਲ ਲਾਣਾ ਹੈ ਅਲੀ ਬਾਦਸ਼ਾਹ ਰੋਪੇ ਤੇ ਰੋਕਿਆ ਦਿਨ ਕਿਉਂ ਬੂਰਾ ਮੈਂ ਨਾਲ ਨਾ ਹੋਣ ਤੇ ਫਿਰ ਕਿਉਂ ਆਇਆ ਫਰਮਾਇਆ ਨਹੀਂ ਯਾ ਅਲੀ ਤੁਹਾਡਾ ਆਉਣਾ ਜ਼ਰੂਰੀ ਹੈ ਅਬੂ ਬੁਰਾ ਵੇ ਕਿਹਾ ਤਾਂ ਯਾ ਅਲੀ ਤੁਹਾਡਾ ਆਉਣਾ ਜ਼ਰੂਰੀ ਫਰਮਾਇਆ ਹੋ ਸਕਦਾ ਮੈਨੂੰ ਕੋਈ ਕੰਮ ਹੋਵੇ ਮੈਂ ਪਿਓ ਆ ਪੁੱਤਰ ਦਾ ਹੋ ਸਕਦਾ ਮੈਂ ਨਾਲ ਨਾ ਆ ਸਕਾਂ ਬੰਦਾ ਸ਼ੀਆ ਨਹੀਂ ਸਮਝਣਾ ਜਿਹਦੀ ਇਸ ਜੁਮਲੇ ਤੇ ਹਾਏ ਨਾ ਨਿਕਲੀ ਅਲੀ ਬਾਦਸ਼ਾਹ ਦੇ ਕਦਮਾਂ ਤੇ ਹੱਥ ਲਾ ਕੇ ਆ ਦੇ ਤੁਸਾਂ ਹੁਣ ਉਹਨੂੰ ਪਿਓ ਬਣ ਕੇ ਟੋਰਨਾ ਹੈ ਜਿਹੜੀ ਬਤੂਲ ਦੀ ਨਾ ਬਣ ਗਈ ਹੈ ਉਹ ਮੇਰੀ ਧੀ ਨਹੀਂ ਅੱਜ ਦੇ ਬਾਅਦ ਮੈਂ ਨਹੀਂ ਉਸ ਤੋਂ ਪਰਦਾ ਕਰਸਾ ਉਹ ਜਦੋਂ ਤੋਂ ਪਿਓ ਜਿਸ ਵੇਲੇ ਫਿਰ ਤੁਹਾਨੂੰ ਪਤਾ ਹੈ ਜਿੱਥੋਂ ਦਾ ਬੰਦਾ ਵਸਦਾ ਹੋਵੇ ਸ਼ਾਦੀ ਦੀ ਡੇਟ ਤੈਅ ਹੋ ਗਈ ਸ਼ਾਦੀ ਤੁਹਾਨੂੰ ਪਤਾ ਹੈ ਜਿੱਥੋਂ ਦਾ ਬੰਦਾ ਵਸਦਾ ਹੋਵੇ ਨਾ ਮਿਸਾਲ ਦੇ ਤੌਰ 'ਤੇ ਬੰਦਾ ਹਵੇਲੀ ਵਾਲੇ ਦਾ ਹੋਵੇ ਅਤੇ ਬੰਦਾ ਲਾਹੌਰ ਜਾ ਕੇ ਰਹਿ ਰਿਹਾ ਹੋਵੇ ਫਿਰ ਜਿੱਥੋਂ ਦਾ ਬੰਦਾ ਰਹਿ ਰਿਹਾਇਸ਼ੀ ਹੋਵੇ ਨਾ ਜਿੱਥੋਂ ਦੇ ਉਹਦਾ ਖਾਨਦਾਨ ਹੋਵੇ ਉੱਥੋਂ ਦੇ ਹੀ ਬੰਦੇ ਦੇ ਨਾਲ ਬਰਾਤੀ ਹੁੰਦੇ ਮੈਂ ਤਾਂ ਇੰਝ ਯਾਦ ਆ ਰਹਾ ਮੈਂ ਅਰਸ਼ਾਂ ਦਾ ਸ਼ਹਿਜ਼ਾਦਾ ਹੀ ਅਰਸ਼ਾਂ ਦੇ ਬਰਾਤੀ ਇਮਾਮ ਹੁਸੈਨ ਬਾਦਸ਼ਾਹ ਦੇ ਨਾਲ ਬਾਰਾਤ ਵਾਪਸ ਆ ਗਈ ਮੁਕਾਮ ਬਸ ਕਰੀਮ ਤੋਂ ਬਹਿਣ ਸ਼ੁਰੂ ਕਰਦਾ ਜਿਸ ਵੇਲੇ ਡੋਲੀ ਸੈਣ ਪਾਕ ਲੈਲਾ ਦੀ ਬਤੂਲ ਦੇ ਵਿਹੜੇ ਦੇ ਬਾਹਰ ਆਈਏ ਦਰਵਾਜ਼ੇ ਤੇ ਆਈਏ ਸੈਣ ਪਾਕ ਫਿਜ਼ਾ ਹੱਥ ਪਕੜ ਕੇ ਦਰਵਾਜ਼ੇ ਤੋਂ ਅੰਦਰ ਦਾਖਲ ਕਰਵਾਉਣ ਲੱਗੇ ਪਹਿਲੇ ਹੱਥਾਂ ਨਾਲ ਸਜਦਾ ਕੀਤਾ ਹੈ ਸਲਾਮ ਕਰਨ ਦੇ ਬਾਅਦ ਉੱਠੀਏ ਜਨਾਬੇ ਲੈਲਾ ਸੈਣ ਪਾਕ ਵੇਖ ਰਹੇ ਨੇ ਸੈਂਟ ਫਿਜ਼ਾ ਵੀ ਮੰਜ਼ਰ ਵੇਖ ਰਹੇ ਨੇ ਸਾਹਮਣੇ ਖਲੋਤੀਆਂ ਅਲੀ ਦੀਆਂ ਧੀਆਂ ਇੱਕ ਦੀਵਾਰ ਦੇ ਨਾਲ ਜਨਾਬੇ ਆਲੀਆ ਸੈਣ ਇੱਕ ਪਾਸੇ ਅਲੀ ਬਾਦਸ਼ਾਹ ਦੀ ਬੇਔਲਾਦ ਹੀ ਇੱਕ ਪਾਸੇ ਗਾਜ਼ੀ ਦੀ ਭੈਣ ਉਹ ਕਿਤਨੇ ਬੰਦੇ ਉਹ ਜਿਹੜੇ ਹਾਏ ਕਰ ਸਕਦੇ ਇਸ ਜੁਮਲੇ ਤੇ ਜੁਮਲਾ ਮੈਂ ਬਦਲ ਕੇ ਪੜਦਾ ਦੋਵੇਂ ਭੈਣਾਂ ਜਿਸ ਵੇਲੇ ਖਲੋਤੀਆਂ ਅਬਾਸ ਬਾਦਸ਼ਾਹ ਦੀ ਉਹ ਸੈਣ ਜਿਹਨੂੰ ਅਬਾਸ ਭੈਣ ਨਹੀਂ ਆਖਿਆ ਸੈਣ ਆਖਿਆ ਜਿਹਦਾ ਅਬਾਸ ਆਪਣੇ ਆਪ ਨੂੰ ਨੌਕਰ ਸਦਾਇਆ ਅਲੀ ਬਾਦਸ਼ਾਹ ਦੀ ਧੀ ਪਾਕ ਆਲੀਆ ਸੈਣ ਖਲੋਤਿਆਂ ਨਿਗਾਹ ਪਈਏ ਸੈਣ ਪਾਕ ਲੈਲਾ ਦਿਨ ਮੈਂ ਵੇਖਿਆ ਏ ਮੈਨੂੰ ਪੱਪ ਹੋ ਗਿਆ ਏ ਇਹ ਹੁਸੈਨ ਦੀਆਂ ਭੈਣਾਂ ਅਦੀ ਅਜੀਬ ਦੀ ਰੂਹਾਨੀਅਤ ਹੈ ਮੇਰਾ ਦਿਲ ਆ ਦੇਈ ਮੈਂ ਜਾ ਕੇ ਇਹਨਾਂ ਨੂੰ ਮਿਲਾਂ ਇਹਨਾਂ ਦੇ ਕਦਮਾਂ 'ਤੇ ਹੱਥ ਲਾਵਾਂ ਅਜੇ ਆਦੀ ਮੈਂ ਉੱਠ ਕੇ ਟੁਰਨ ਲੱਗੀ ਹਾਂ ਕਦਮਾਂ 'ਤੇ ਹੱਥ ਲਾਉਣ ਲੱਗੀ ਹਾਂ ਤੂੰ ਮੈਂ ਸ਼ਹਿਜ਼ਾਦੀਆਂ ਕੋਲ ਆ ਕੇ ਆਦੀਆਂ ਨਾ ਨਾ ਤੂੰ ਸਾਡੇ ਪੈਰਾਂ 'ਤੇ ਹੱਥ ਨਾ ਲਾ ਤੂੰ ਸਾਡੀ ਵਰਜਾਈ ਹੈ ਸਾਡੇ ਪੈਰਾਂ 'ਤੇ ਹੱਥ ਨਾ ਲਾ ਹੱਥ ਪਕੜ ਕੇ ਇੱਕ ਹੱਥ ਅਲੀ ਦੀ ਵੱਡੀ ਧੀ ਪਕੜਿਆ ਨਾਲ ਵਾਲਾ ਹੱਥ ਅਲੀ ਦੀ ਦੂਜੀ ਧੀ ਪਕੜ ਕੇ ਬਿਸਮਿਲਾ ਪੜ੍ਹ ਕੇ ਮਸਲਤ 'ਤੇ ਲੈ ਆਏ ਜਿਸ ਵੇਲੇ ਲੈ ਕੇ ਆ ਕੇ ਬਹਿ ਗਈਆਂ ਖੁਦਾ ਕਰੇ ਮੈਂ ਜੁਮਲਾ ਸਮਝਾ ਲਵਾਂ
ਕਿਹੜੀ ਰੂਹਾਨੀਅਤ ਦਾ ਮਾਹੌਲ ਹੈ ਮੈਂ ਵੇਖ ਰਿਹਾ, ਕੋਈ ਐਸਾ ਦਰਾਰ ਨਹੀਂ ਜਿਹਦੀ ਅੱਖ ਦਾ ਵਜ਼ੂ ਨਾ ਹੋਇਆ ਹੋਵੇ। ਤਕਰੀਬਨ ਹਰ ਅੱਖ ਦਾ ਵਜ਼ੂ ਹੋ ਗਿਆ, ਮੇਰਾ ਆਪਣਾ ਵੀ ਵਜ਼ੂ ਹੋ ਗਿਆ। ਆਓ ਸਾਰੇ ਰਲ ਕੇ ਮਕਾਨ ਜਗਲੀ 'ਚ ਸ਼ਾਮਿਲ ਹੋ ਗਈ, ਅਗਲੀ ਸਤਰ ਮੈਂ ਪੜ੍ਹਾਂ ਤੇ ਤੁਸੀਂ ਹਾਏ ਕਰੋ। ਇਹਨ ਕਰਕੇ ਅਲੀ ਦੀ ਧੀ ਮੁਸਾਫਰ ਸ਼ਾਮ ਨੇ ਹੱਥ ਵੇਖਣਾ ਸ਼ੁਰੂ ਕੀਤਾ, ਨਾਲ ਅਲਾ ਹੱਥ ਮੇਰੀ ਸੈਣ ਬਾਗ ਪਰਸੂਨ ਵੇਖਣਾ ਸ਼ੁਰੂ ਕੀਤਾ। ਤੁਸੀਂ ਜਾਣਦੇ ਹੋ ਜਿਸ ਵੇਲੇ ਛੋਟੇ ਘਰ ਚੋਂ ਧੀ ਪ੍ਰਨੀਤ ਕੇ ਵੱਡੇ ਘਰ 'ਚ ਆਵੇ, ਫਿਰ ਉਹ ਅਹਿਸਾਸ ਕਮਤਰੀ ਦਾ ਸ਼ਿਕਾਰ ਹੁੰਦੀ। ਉਹਦੇ ਜ਼ਿਹਨ 'ਚ ਆਉਂਦਾ ਹੈ, ਹੋ ਸਕਦਾ ਹੈ ਮੇਰੇ ਕੱਪੜੇ ਪਸੰਦ ਨਾ ਆਇਓ, ਹੋ ਸਕਦਾ ਹੈ ਜਿਹੜੀ ਹੱਥਾਂ 'ਤੇ ਮਹਿੰਦੀ ਲੱਗੀ ਹੋਈ ਅਲੀ ਦੀਆਂ ਨਹੀਆਂ ਨੂੰ ਪਸੰਦ ਨਾ ਆਇਓ, ਹੋ ਸਕਦਾ ਹੈ ਮੇਰੇ ਹੱਥਾਂ ਦੀ ਮਹਿੰਦੀ ਪਸੰਦ ਨਾ ਆਈ ਹੋਵੇ। ਉਸ ਵੇਲੇ ਮੇਰੀ ਸਹਿਣ ਪਾਕ ਲੈਲਾ ਰੁਣੇ ਤੇ ਰੋ ਕੇ ਪਿਆ ਦਿਨ, ਜੀ ਮੇਰੇ ਹੱਥਾਂ ਦੀ ਮਹਿੰਦੀ ਤੁਹਾਨੂੰ ਪਸੰਦ ਨਹੀਂ ਆ ਰਹੀ, ਰੁਣੀ ਉਸ ਵੇਲੇ ਮੇਰੀ ਆਲੀਆ ਸਹਿਣ ਰੋ ਕੇ ਪਿਆ ਦੀ, ਇਨਸ਼ਾਅੱਲਾ ਇਹਨਾਂ ਹੱਥਾਂ 'ਚ ਮਹਿੰਦੀ ਰਵੇ ਰਸੀਆਂ ਨਾ ਆਵੇ। ਨਾ ਕਰੇ ਉਹ ਹੈ ਜਿਹਨੂੰ ਸਮਝ ਨਹੀਂ ਆਈ, ਨਾ ਕਰੇ ਉਹ ਹੈ ਜਿਹਨੂੰ ਸਮਝ ਨਹੀਂ ਆਈ, ਇਨਸ਼ਾਅੱਲਾ ਇਹਨਾਂ ਹੱਥਾਂ ਦੇ ਵਿੱਚ ਮਹਿੰਦੀਆਂ ਲੱਗੀਆਂ ਰਵਾਂ। ਛੋੜਨ ਲੱਗਾ ਤੁਹਾਡੀ ਰੂਹਾਨੀ ਤਰੀਕ ਕੇ ਮੈਂ ਛੋੜਾਂ ਨਹੀਂ, ਚਲੋ ਹੋ ਸਕਦਾ ਕਿਸੇ ਅਦਾਦਾਰ ਦੀ ਹਾਇਤ ਜੇ ਨਾ ਨਿਕਲੀ ਹੋਵੇ ਇਸ ਜੁਮਲੇ ਤੋਂ ਨਿਕਲ ਜਾਵੇ। ਪਾਕ ਆਲੀਆ ਸੈਣ ਵੇਖਿਆ ਦਿਨ ਵਰਜਾਈ, ਅਸਾਂ ਜਾਣਦੀਆਂ ਅਸਾਂ ਹੁਸੈਨ ਦੀ ਬਾਰਾਤ ਦੇ ਨਾਲ ਨਾ ਗਈਆਂ, ਬਹਿਣਾ ਤਾਂ ਬਿਰਾਵਾਂ ਦੀ ਬਾਰਾਤਾਂ ਨਾਲ ਰਹਿੰਦੀਆਂ, ਲੇਕਿਨ ਕੀ ਕਰਾਂ ਅਸਾਂ ਬੜੀਆਂ ਪਰਦੇਦਾਰ ਹਾਂ, ਜਿਹੜਾ ਅਸਾਂ ਕੋਟ ਨਾਲ ਨਾ ਆ ਸਕੀਆਂ, ਹੁਸੈਨ ਦੀ ਬਾਰਾਤ ਨਾਲ ਜਿਹੜਾ ਅਸਾਂ ਨਾ ਆ ਸਕੀਆਂ, ਮੈਂ ਤੁਹਾਡੇ ਵਾਸਤੇ ਦੁਆ ਵੀ ਕਰਦੀ ਹਾਂ, ਅੱਲਾ ਤੁਹਾਨੂੰ ਇੱਕ ਪੁੱਤਰ ਅਤਾ ਕਰਨਾ, ਏਡਾ ਸੋਹਣਾ ਹੋਣਾ ਹੈ ਪੁੱਤਰ ਤੁਹਾਡਾ ਹੋਣਾ ਹੈ, ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦੀ ਹਾਂ, ਭਲੇ ਸਮੇਂ ਪਾਕ ਸੈਣ ਦੀ ਦੁਆ ਦਾ ਅਸਰ ਹੋਇਆ, ਜਹਾਨ ਤੇ ਉਹ ਆਇਆ ਜਿਹਦਾ ਨਾਂ ਅਕਬਰ ਹੈ। ਆਪ ਖੁਦ ਮੈਂ ਅਗਲੇ ਜੁਮਲੇ ਪੜ੍ਹਾਂ, ਵਾਹ ਇਹ ਰੂਹਾਨੀਅਤ ਦੇ ਤਕਰੀਬਨ ਹਰ ਅਦਾਦਾਰ ਹਰ ਅੱਖ ਅਸ਼ਬਾਰ ਹੈ। ਜਿਸ ਵੇਲੇ ਅਕਬਰ ਆ ਗਏ ਇਸ ਜਹਾਨ ਤੇ, ਇੰਜ ਆਏ ਜਿਵੇਂ ਸਜਦਾ ਦੇ ਘਰ ਕੁਰਾਨ ਹੁੰਦਾ ਹੈ, ਮਾਂ ਮੁਸੱਲੇ ਤੇ ਚਾਰ ਕੇ ਅਕਬਰ ਨੂੰ ਵੇਖ ਰਹੀ ਹੈ। ਹੁਸੈਨ ਬਾਦਸ਼ਾਹ ਤ੍ਰੈ ਦਿਹਾੜੇ ਗੁਜ਼ਰ ਗਏ, ਅਰਸ਼ੀ ਫਰਸ਼ੀ ਆ ਕੇ ਮੁਬਾਰਕਾਂ ਦੇ ਰਹੇ ਨੇ, ਹੁਸੈਨ ਬਾਦਸ਼ਾਹ ਨੂੰ ਅੱਲਾ ਨੇ ਤੁਹਾਨੂੰ ਪੁੱਤਰ ਅਤਾ ਕੀਤਾ, ਅਕਬਰ ਅਤਾ ਕੀਤਾ, ਅਕਬਰ ਨੇ ਤੁਹਾਨੂੰ ਅਕਬਰ ਅਤਾ ਕੀਤਾ, ਉਹ ਮਜ਼ਲੂਮ ਦੀ ਗੁਰਬਤ ਤੇ ਰੋਣ ਵਾਲੇ। ਤੀਸਰਾ ਦਿਨ ਆਈ ਹੁਸੈਨ ਮਜ਼ਲੂਮੇ ਕਰਬਲਾ, ਹੁਸੈਨ ਫਿਜ਼ਾ ਦੇ ਕੋਲ ਆ ਕੇ ਨਮਾ ਫਿਜ਼ਾ, ਸਾਰੇ ਜੋ ਆਏ ਅਰਸ਼ੀ ਫਰਸ਼ੀ ਹਰ ਕੋਈ ਆ ਕੇ ਮੈਨੂੰ ਮੁਬਾਰਕਾਂ ਦੇ ਰਿਹਾ, ਇਹ ਹੀ ਮੌਕੇ ਹੁੰਦੇ ਨੇ ਬਹਿਣਾ ਦੇ, ਮੇਰੀ ਬਹਿਣ ਆਲੀਆ ਨਹੀਂ ਆਈ, ਇਹ ਹੀ ਮੌਕੇ ਹੁੰਦੇ ਨੇ ਵਿਰਾਮ ਕੋਲ ਕੋਈ ਨਾ ਕੋਈ ਸ਼ਾਇ ਮੰਗਣ ਦੇ, ਮੇਰੀ ਬਹਿਣ ਆਲੀਆ ਕਿਉਂ ਨਹੀਂ ਆਈ। ਕਿਤਨੇ ਬੰਦੇ ਹੋ ਯਾਰ ਜਿਹੜੇ ਜੁਮਲਾ ਸਮਝ ਕੇ ਹਾਏ ਕਰਸੋ, ਮਾਂ ਹੁਸੈਨ ਦੀ ਤੁਹਾਡੇ ਤੇ ਰਾਜ਼ੀ ਹੋਵੇ, ਦਿਲ 'ਚ ਕਬਰੇ ਹੁਸੈਨ ਇੱਕ ਇਸ ਜੁਮਲੇ ਤੇ ਹਾਏ ਤੇਰੀ ਨਿਕਲਣੀ ਚਾਹੀਦੀ ਹੈ। ਜਿਸ ਵੇਲੇ ਆਖੇ ਨੇ ਮੇਰੀ ਬਹਿਣ ਆਲੀਆ ਕਿਉਂ ਨਹੀਂ ਆਈ, ਅਜ਼ਾਦਾਰੋਂ ਕੁਝ ਦੇਰ ਦੇ ਬਾਅਦ ਅਲੀ ਬਾਦਸ਼ਾਹ ਦੀ ਮੁਸਾਫਰ ਸ਼ਾਮ ਦੀ ਆ ਗਈ, ਰੋਕਿਆ ਦੀ ਹੁਸੈਨ ਵੀਰ ਮੁਬਾਰਕ ਹੋਵੇ, ਅੱਲਾ ਨੇ ਤੁਹਾਨੂੰ ਅਕਬਰ ਅਦਾ ਕੀਤਾ। ਕੁੱਚਾ ਰੋਣੇ ਨੂੰ ਹੁਸੈਨ ਬਾਦਸ਼ਾਹ ਵੇਖਿਆ ਤੇ ਵੇਖਾਂ ਵੀ ਬਹਿਣ, ਹੁਣ ਮੈਨੂੰ ਠੰਡ ਪਈ ਸੀਨੇ 'ਚ, ਮੇਰੀ ਬਹਿਣ ਆ ਕੇ ਮੈਨੂੰ ਮੁਬਾਰਕ ਦਿੱਤੀ, ਮੰਗ ਕੇ ਮੰਗਣੀ ਹੁਸੈਨ ਬਾਦਸ਼ਾਹ ਦੇ, ਮੰਗ ਕੇ ਮੰਗਣੀ ਅਲੀ ਦੀ ਮੁਸਾਫਰ ਸ਼ਾਮ ਦੀ ਕਿਹਾ ਦੇ ਵੀਰਾਂ, ਮੈਨੂੰ ਕਿਸੇ ਸ਼ੈ ਦੀ ਜ਼ਰੂਰਤ ਨਹੀਂ, ਮੈਂ ਰਾਜ਼ੀ ਹਾਂ, ਬਸ ਮੈਂ ਮੁਬਾਰਕ ਦੇ ਦਿੱਤੀ। ਫਰਮਾਇਆ ਨਹੀਂ ਬਹਿਣ, ਇਹ ਹੀ ਮੌਕੇ ਹੁੰਦੇ ਨੇ ਮੰਗਣ ਦੇ ਵੀਰਾਂ ਕੋਲੋਂ, ਅੱਜ ਮੰਗ ਕਾਇਨਾਤ ਵੀ ਮੰਗ ਤੇ ਮੈਂ ਦੇ ਸਾਂ। ਉਸ ਵੇਲੇ ਮਜ਼ਲੂਮ ਦੀ ਗੁਰਬਤ ਤੇ ਰੋਣ ਵਾਲੇ ਆਲੀਆ ਸੈਣ ਰੁਣੇ ਤੇ ਰੋ ਕੇ ਪਿਆ ਦੇਣ, ਜੇ ਦੇਣਾ ਹੀ ਤੇ ਸਭ ਤੋਂ ਪਿਆਰੀ ਚੀਜ਼ ਦੇ, ਹੁਸੈਨ ਕਾਇਨਾਤ ਤੇ ਜਿਹੜੀ ਸ਼ਾਇਦ ਤੇ ਸਾਰਿਆਂ ਤੋਂ ਪਿਆਰੀ ਉਹ ਦੇ। ਇਸ ਵੇਲੇ ਭੈਣ ਇਹ ਗੱਲ ਕੀਤੀ ਨਾ, ਟੁੱਟਦੇ ਹੋਏ ਮਜ਼ਲੂਮੇ ਕਰਬਲਾ ਰੋ ਪਏ ਤੇ ਰੋ ਕੇ ਆਪਣੇ ਹੁਜਰੇ 'ਚ ਆਏ, ਜਿੱਥੇ ਸੈਣ ਪਾਕ ਲੈਲਾ ਅਕਬਰ ਨੂੰ ਚਾਹ ਕੇ ਪਿਆਰ ਪੇ ਕਰਦੇ ਹਨ, ਕੋਲ ਬਹਿ ਕੇ ਆਦੇ ਜੇ ਨਾਰਾਜ਼ ਨਾ ਹੋਵੀਂ, ਅੱਜ ਪਹਿਲੀ ਵਾਰੀ ਮੇਰੀ ਭੈਣ ਮੇਰੇ ਕੋਲ ਕੋਈ ਸ਼ਰਮ ਮੇਰੇ ਕੋਲ ਕਦਾ ਨਾ ਮੰਗਣ ਵਾਲੀ ਮੇਰੀ ਭੈਣ, ਇਹਦਾ ਨਾਂ ਰੂਹਾਨੀਅਤ ਹੈ, ਵਸਦੇ ਵੇਲੇ ਤੇ ਹਾਏ ਕਰਕੇ ਰੋ ਰਹੇ ਹੋ, ਇਹਦਾ ਨਾਂ ਰੂਹਾਨੀਅਤ ਹੈ।
यार तुसा अवस्था वे लाभ सुनते हो मां हुसैन भी राजी होवे औली दी धी तुहाडे ते राजी होवे मेरी बहन मेरे को अज कोई शायद पहली बारी मंगी है तो मां है मैं प्यो हां बादशाह की शह मंगी है मैं फिर आ गई हुसैन ये तू देना ही है कोई शह देनी है ना तो बहन वो शह दे जी कायनात सब तू प्यारी हो जिस वे गल की हुसैन मजरूमे करबला टुर पे अपने हुजरे च आके जिथे मां पुत्र प्यार पे करते हैं कोल आ क्या दिन नाराज ना होवे मेरी बहन पहली बारी मेरे को कोई शह मंगी है वो खाली गली हुई मां दी थी हो सकता है मैं इनकार नहीं कर सकता मैं इनकार करा मेरी बहन बर्दाश्त न करे तू मां है मैं प्यो हां कायनात चो सच है सब तू प्यारी शह मिले तो मैं कायनात अकबर सब तो प्यार है फरमाया बिस्मिल्लाह इंज करके हथा दे चा के आदि लो अज लो तुहाडी मर्जी कल लो तुहाडी मर्जी अदादारों मदरूमे की गुरबत ते रोण आलियों मदरूमे करबला अकबर को जाके भैन दे हथा दे रख के प्या देना अज दे बाद ए तेरा पुत्र है शाबाश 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 या शाबाश जिना आई कीती ਔਰ ਨਾ ਥੱਕਣ ਵਾਲੇ ਅਦਾਦਾਰ ਇਸ ਗਰਮੀ ਦੇ ਮਾਹੌਲ ਚ ਵੀ ਸੋਹਣੀ ਤੁਸਾਂ ਹਾਈ ਕਰਦੇ ਪਏ ਔਲੀ ਦੀਆਂ ਦਹੀਆਂ ਤੁਹਾਡੇ ਤੇ ਰਾਜ਼ੀਆਂ ਹੋਣ ਆ ਵੇਖ ਮੇਰਾ ਮੁਸਲਮਾਨ ਭਰੀ ਇਸ ਗਰਮੀ ਦੇ ਮੌਸਮ ਵਿੱਚ ਕੌਣ ਆਦੇ ਜੋ ਸ਼ੀਆ ਮੁਹਤਾਜ ਇਨ ਕਿਸੇ ਸ਼ਹਿਰ ਦੇ ਤੇ ਨਹੀਂ ਇਹਨਾਂ ਦਾ ਸਕਾ ਪਿਓ ਵੀ ਮੁਹਰਮਾ ਦੇ ਦਿਨਾਂ ਚ ਮਰ ਜਾਵੇ ਉਹਨੂੰ ਇੱਕ ਪਾਸੇ ਰੱਖ ਗਿਆ ਤੇ ਨਹੀਂ ਹੁਸੈਨ ਨੂੰ ਰੋਣ ਹੈ ਵਿਦਾ ਵੀ ਮਰ ਜਾਵੇ ਫਿਰਾ ਦੀ ਲਾਸ਼ ਵੀ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਮੁਹਰਮ ਅਲ ਹਰਾਮ ਦੇ ਦਿਨਾਂ ਦੇ ਵਿੱਚ ਮੈਂ ਆਪਣੀਆਂ ਅੱਖਾਂ ਨਾਲ ਪਿਛਲੇ ਸਾਲ ਸਾਡੇ ਆਪਣੇ ਸ਼ਹਿਰ ਵਿੱਚ ਵਾਕਿਆ ਹੋਇਆ ਕਹਿਣ ਫਿਰਾ ਮਰ ਗਿਆ ਜਵਾਨ ਸਾਡੇ ਆਪਣੇ ਸ਼ਹਿਰ ਦੇ ਵਿੱਚ ਆਪਣੇ ਮੁਹੱਲੇ ਦੇ ਵਿੱਚ ਉਹਨਾਂ ਲਾਸ਼ ਉਸੇ ਰਾਤ ਦਫ਼ਨ ਕਰਕੇ ਆਖਿਆ ਕੋਈ ਸਾਡੇ ਘਰ ਮੁਕਾਣ ਦੇ ਵੰਡਾ ਜਿਹਨਾਂ ਮੁਕਾਣ ਦੇਣੀ ਬਾਰਗਾਹ ਵਿੱਚ ਆ ਕੇ ਹੁਸੈਨ ਨੂੰ ਦਿਓ ਕਿਉਂਕਿ ਹੁਸੈਨ ਦੇ 72 ਮਾਰੇ ਗਏ ਫਿਰ ਅਕਬਰ ਮਾਂ ਆਲੀਆ ਨੂੰ ਆਖਿਆ ਹੈ ਲੈਲਾ ਦੀ ਚੁੱਪ ਦੇ 18 ਸਾਲ ਮੁੱਕੇ ਪਾਲਣ ਵਾਲੀ ਮਾਂ ਦੇ 18 ਸਾਲ ਜਿਹੜੀ ਗੁਰਗਿਆਂ ਚ ਪਾਲਦੀ ਰਹੀ ਮੁੱਕੇ ਚੜ ਪਿਆ ਦਾਵੀ ਦਾ ਦਿਓ ਲਹਿ ਪਿਆ ਅਕਬਰ ਸ਼ਾਬਾਸ਼ ਸ਼ਾਬਾਸ਼ ਖੁਦਾ ਕਰੇ ਮੈਂ ਪੜ ਲਵਾਂ ਤੁਸਾਂ ਸਮਝ ਜਾਓ ਇਹ ਮਜ਼ਮੂਨ ਕਸਮ ਆ ਖੁਦਾ ਮੈਂ ਪੂਰੇ ਸਾਲ ਦੇ ਬਾਅਦ ਇੱਕ ਜਾਂ ਦੋ ਵਾਰੀ ਪੜ੍ਹਦਾ ਕਿਉਂ ਪੜ੍ਹਦਾ ਦੋ ਵਾਰੀ ਇਸ ਵਜ੍ਹਾ ਤੋਂ ਮੈਂ ਪੜ੍ਹਦਾ ਜਿੱਥੇ ਮੈਨੂੰ ਕੋਈ ਹੁਕਮ ਕਰੇ ਉੱਥੇ ਮੈਂ ਪੜ੍ਹਦਾ ਜ਼ਿਆਦਾਤਰ ਮੈਂ ਨਹੀਂ ਪੜ੍ਹਦਾ ਕਿਉਂ ਨਾ ਪੜ੍ਹਦਾ ਇਸ ਵਜ੍ਹਾ ਤੋਂ ਨਾ ਪੜ੍ਹਦਾ ਮਜ਼ਲੂਮੇ ਕਰਬਲਾ ਦਿਨ ਸਾਡੇ ਅਕਬਰ ਦੀ ਸ਼ਹਾਦਤ ਉੱਥੇ ਨਾ ਪੜ੍ਹੀ ਕਰੋ ਜਿੱਥੇ ਕਦਰ ਨਾ ਹੋਵੇ ਉੱਥੇ ਪੜ੍ਹੀ ਕਰੋ ਜਿੱਥੇ ਬੰਦਿਆਂ ਨੂੰ ਪਤਾ ਹੋਵੇ ਜੋ ਅਕਬਰ ਕਿਹੜਾ ਸੋਹਣਾ ਹੈ ਮੈਂ ਸ਼ਾਬਾਸ਼ ਹੁਸੈਨ ਦੀ ਜ਼ਰੀ ਤੇ ਵੀ ਅਕਬਰ ਦੀ ਸ਼ਹਾਦਤ ਬੰਦੇ ਨਹੀਂ ਪੜ੍ਹ ਸਕਦੇ ਸ਼ਾਬਾਸ਼ ਦੀਆਂ ਦੇ ਪਰਦੇ ਅਮੀ ਮੈਂ ਲਖੋ ਗਿਆ ਲੈ ਬੈਠਾ ਅਕਬਰ ਤੁਰ ਪਏ ਹੁਸੈਨ ਕਿਤਨੇ ਬੰਦੇ ਜਿਹੜੇ ਜੁਮਲੇ ਤੇ ਹਾਈ ਕਰਸਨ ਮੈਂ ਨਹੀਂ ਜਾਣਦਾ ਹੁਸੈਨ ਮਦਰੂ ਮੈਂ ਕਰਬਲਾ ਜਣਦੀ ਜਾ ਤੇ ਅਕਬਰ ਨੂੰ ਵੇਖ ਕੇ ਪਿਆ ਦੇਣਾ ਅਕਬਰ ਮੈਂ ਤੁਰ ਪਿਆ ਅਜੇ ਹੁਸੈਨ ਮਦਰੂ ਮੈਂ ਕਰਬਲਾ ਘੋੜੇ ਤੇ ਸਵਾਰ ਹੋਏ ਕਿਤਾਬ ਵਾਲੇ ਲਿਖਦਾ ਸੱਤ ਕਦਮ ਹੁਸੈਨ ਮਦਰੂ ਮੈਂ ਕਰਬਲਾ ਘੋੜੇ ਤੇ ਚੜ੍ਹ ਕੇ ਚਾਇਨ ਸੱਤਵੇਂ ਕਦਮ ਤੇ ਇੰਜ ਲੱਗਦਾ ਜਿਵੇਂ ਸਵਾਰ ਦੀ ਬੀਨਾਈ ਮੁੱਕ ਗਈ ਹਾਏ ਕਰਦੇ ਹੋਏ ਜਿਹੜੇ ਹਾਏ ਕਰ ਸਕਦੇ ਹੋ ਅਦਾਦਾਰੋਂ ਫਿਰ ਮਾਫੀ ਦੇਣਾ ਅਗਰ ਜੁਮਲਾ ਸਖਤ ਹੋਵੇ ਚਾਚਾ ਜੀ ਇਸ ਤੋਂ ਨੇਮਰ ਬਦਲ ਮੇਰੇ ਕੋਲ ਜੁਮਲਾ ਕੋਈ ਨਹੀਂ ਮੇਰੀ ਬੇਬਸੀ ਹੈ ਮੈਂ ਜੁਮਲਾ ਆਖਣਾ ਹੈ ਹੁਸੈਨ ਮਦਰੂ ਮੈਂ ਕਰਬਲਾ ਪੁੱਤਰ ਵਾਲੇ ਪਾਸੇ ਇੰਜ ਟੁਰੇਂ ਜਿਵੇਂ ਨਾ ਬੀਨਾ ਬੱਚਾ ਮੈਂ ਛਾਬਾਸ਼ ਸ਼ਾਬਾਸ਼ ਨਾ ਬੀਨਾ ਬੱਚਾ ਕਬਰਿਸਤਾਨ ਹੈ ਟੁਰਦਾ ਹੈ ਕਦੀ ਇਸ ਟਿਬੇ ਨਾਲ ਕਦੀ ਇਸ ਟਿਬੇ ਨਾਲ ਰੋ ਰੋ ਕੇ ਬੇਗੈਰਤਾਂ ਵਾਲੇ ਪਾਸੇ ਵੇਖਿਆ ਤੈਨ ਕਹਿ ਡਿੱਠਾ ਹੋਵੇ ਮੇਰੇ ਅਕਬਰ ਕੋ मैं जल्दी वेन करा ताकि अज़ादार थक न जावन गर्मी दे माहौल तो फिर हो सकता है कोई बंदे बेनियाजी कर जावन अकबर दे मसाए विच हाय न करन जेड़ा बंदा दा मुहर्रम तक जनाबे अली अकबर नहीं रो सकता खुदा अपना मुकद्दर है
जनाजा उठना है उदा जिनो आज रात ले उठ के आदा अकबर मेरा लाजेदा मेहमान अच्छा करबला दे विच जितना कयाम कीता है मजमू दा वाला हर रात अकबर दी मैं करके पढ़या हर दो रकात नमाज पढ़ के पुत्र दी दाढ़ी चूम के आदा यो मेरा नाने दी शक्लां आला खसूस जवाना दा पुरस है अज इतने अकबर दे मातमी बैठे हो ना तुसा जवान सारे ए आज दा मजलिस तुहाडा हिस्सा है तुहाडा हिस्सा ढेर होना चाहिए है तुसा अकबर दे मातमी है जुतियां ला के अगर गर्म जमीन ते मातम कर सकते हो तो इत्थे बह के भी गर्मी महसूस नहीं करनी आए थोड़ी निकलनी चाहिए अकबर दा सदका मालिक थोड़ियां जवानियां सलामत रखे कैम उदय रखे अल्लाह दानो अकबर लथा हुसैन टुरिया इंज टुरिया जिवें नाबीना बच्चा कब्रिस्तान टुरदा है मजलूम दे गुरबत ते रोण वाले कोई ते मैनूं प्यो विखाओ जिहड़ा पुत्तर दी लाश आले पासे जावे चाण लाश ते लोग पत्थर मारन हुसैन टुरे कोई सजियों पत्थर मारदा है कोई सजियों पछावा शाबाश मारो इहदा अकबर लै के आए चलो तुहाडी रूहानियत वेख के तेरा भी कोई जवान मर गया है अरे नहीं मेरा हो गया मैं ना मरा मेरा हो गया मैं ना रुला घोड़े का सवार आई दूई निशानी आई जंग च हमला करके मुंह मदीने करके आ गई सुवराम तंग सुवराम वापस नहीं छापा शामिल होते आना शामिल होते आओ सब का पुरसा करते हो सुवराम मेरिया तांगा लहा छोर मैं वापस कोई नहीं वरना अल्लाह जाने कौन अस भैन शाबाश एडा सोना माहौल सोनी मुबारक बजंदे हो सोनी मुबारक मैं हिक्की मेहनत करनी है हिका मेहनत कर सा ओदे बाद किसे ना दिल करे ते हाय करे जे दिल करे ओ मातम करे हिक मैं तोडे ते सवाल करना तोडे इलाके दे विच किसे दा जनाजा होवे तोडे इलाके किसे बंदे दा जनाजा होवे जनाजे नाल तुसी वेदे हो जनाजे नाल मेहनत करदियां होईयां मावा बहना ते रिश्तेदार ओही जा रहे हुंदे जी दा जनाजे नाल रिश्ता हुंदा है ते जनाजे नाल ओ बंदे बहन नहीं करदे जेड़े दूर आए हो मन जिन्हां दा रिश्ता कोई ना होवे फकत ओ जनाजा पढ़ के वापस टुर जांदे रोंदा होवे अल्लाह ना करे किसी का मर जावे किसी माँ बहन का पुत्र मर जावे जिस वेले पुत्र मरता है तो पुत्र का जनाजा जा रहे हो माँ बहन भी नाल कब्रिस्तान पहुंचती कोई बंदा अचानक आके अचानक गड्डी उतरे तो वहन करके रोना शुरू कर देवे आखे हाय मेरा मारिया गया वीर मारिया गया कुछ भी आके वहन करे जिस वेले माँ बहन वापस बढ़िया ना फिर घर चाहिए फिर अपने जो फिरा उन्हें पूछदियाँ वो जो हेक वहन पे खड़ता है फासला कितना एक बार जिथे लत है अपनी अखां नाल वेख के आया अज भी उत्थे लोग जाके मातम करदे असा तो सोखे टुर के बहने हुसैन को मोखा टुरिया नाराज ना होवी मैं दस ए तेरा के लगता है हुसैन आदे जेड़े अल्लाह दी रात दे छुड़ी ने उन्हां नाल संगे मुक वेंदे ने आदे मन न मन ए तेरा पुत्र है हुसैन आदे तन कह दसे
हूं तू मेरे नाल तुरे है तेरी दाढ़ी काली आई तेरी कमर सीधी आई इंदी लाश से आके तेरी कमर भी छुट गई है शाबाश शाबाश शाह फरीद ने मातम करने आ लिया सर तो पुरसा खड़े आओ सर तो पुरसा कर दिया जे खड़ोते हो तू सभी हाथ से ते मारो ते आखो हाय अकबर सलाम किया बाबा मेरा सलाम फरमाया अकबर तू मैं गरीब समझे बाबा नहीं फरमाया अकबर अगे मैं तेरे को दोवा हाथ सलाम करता है अज मैं एक हाथ नाल सलाम पे करता है एक हाथ सीने पर क्यों है आधा है बाबा जरा एक हाथ सीने पर रखे है तेरी जईफी के डर तू रखे है बाबा अगर मैं हाथ चाहना हो सकता है बाबा तुसा बर्दाश्त ना कर सको तुसी प्यो हो मैं पुत्र हाँ चाचा जी धियां दे पर्दे हो नहीं मैं फिर आख देना जिस वेले आखे ना बाबा हो सकता है तुसा बर्दाश्त ना कर सको मतलब मैं करबला उच्चारने ते मातम करके प्या देने हाथ पीछे हटा मैं कोई बड़ा हीमा तेरा प्यो साबरां दा सुल्तान है ना करे वो बंदा जो दामी आ रहे हाय करना चाहता है इस गुरबत से भी हाय करे इब्राहिम उस वेले नबी वेख रहा है इस्माइल वेख रहा है सवा लख अंबिया दिया चीखा निकल गया दिन मालिक मन गया ए हो रे असा हो रे मालिक मन गया ए हो रे असा हो रे पट्टी कोई नहीं मेरा पुत्र दादा इब्राहिम तेरा वेख रहा सारे नबी वेदे पे बली वेदे पे आज फरिश्ते भी वेदे पे मेरा पुत्र ओ वेख सामने अल्लाह वेख रहा सारे वेख रहे इम्तिहान का वेला आ गया मेरा पुत्र तैयार है बाबा तैयार हाँ बंदा शिया नहीं जी हाय न निकले मजलूमे करबला फल बरछी च हाथ पाए शाबाश शाबाश भी अली जी भी राजी हो गए मेरा पुत्र अगर मैं फल बरछी का छिका हिल से तो नहीं उत्थे इब्राहिम का पुत्र इस्माइल आख रहे बाबा हिलन का फिर हो ही जाता है मेरे पैर च रस्सी पा रहा है इतने हुसैन मजलूमे करबला आख रहे बेटा फल बरछी का छिका हिल से तो नहीं मजलूम की गुरबत रवाले अकबर जी गल की शिया बंदे वास्ते गल ही काफी अगर मैं तमहीद करने की लौड़ ही कोई नहीं पौनी उच्चा रोना है उस वेले ते रो क्या दे बाबा तुसा फल बरछी का छिको सी भी निकल गई ना शाबाश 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 भी शाबाश सी भी निकल गई वाह भाई वाह कोई डर नहीं मातमे हुसैन का कुछ नहीं होता अकबर के सदके मालिक की जिंदगी का राज कर सी गम में जरा रो आ रहे हो बंदे नो दिल च दर्द होए शाबाश शाबाश अली दिन ही आ दियो यादा बाबा सी भी निकल गई मैं तेरा पुत्र ही नहीं मैं डरता थोड़ा कोई जवान होर ना मर जावे ओ जवानियां मानो अल्लाह ताला मजलूम ने करबला ने इंज करके बरछी च हाथ पाया है मिंबर दे का समय अल्लाह ताला पहला हलावा देता है जमीन हल गई आसमान हल गया है दूजा हलावा बने ने अल्लाह दा अर्श हल गया है नबियां दिया पता रह गई है होरा दे जन्नत जमाल खुल गए सारा कुछ कर दे आओ सारा कुछ कर दे आओ लख वारी आखा लख वारी आखा उसने अल्लाह ताला तीजा हलावा बने ने दो हाथ ने जड़े कबर
ਦਾ ਸੀਨਾ ਮਰਨ ਲੱਗ ਗਏ ਹੌਲੇ ਹੌਲੇ ਆਵਾਜ਼ ਨੀ ਮਰਾਮ ਨਾ ਛਕੇ ਦਾਦੀਆਂ ਨਾ ਪੋਤਰੇ ਬੜੇ ਪਿਆਰੇ ਹੁੰਦੇ अकबर बाबा जिम्मे माया खाई कटो हुसैन किल बची का धुआं हथा चैन करके पकड़ा हुसैन मेरा पुत्र पकड़ लिया आदा बाबा सचा जानू मेरे सीने च रख लै अकबर